लेटेस्ट न्यूज देखने के लिए हमारे चैनल को सब्सक्राइब कीजिए और बेल आइकन दबाइए। नमस्कार, परफेक्ट न्यूज में आपका स्वागत है। मैं हरप्रीत। खबर गिद्धड़बाहा से है, जहां पर उत्तरी रेलवे विभाग अंबाला ने गिद्धड़बाहा के रेलवे स्टेशन के सामने की तरफ से 7 लगती 90 फुट के करीब जमीन पर बसे हुए रिहायशी इलाकों के लोगों को उस जगह को उत्तरी रेलवे विभाग अंबाला की तरफ से 90 फुट के करीब जगह पर रेलवे विभाग का अधिकार होने की बात कहकर उस सारी जगह जिस पर के आम लोगों की रिहाइश बनी हुई है को खाली करवाने के नोटिस लोगों को भेज दिए हैं। रेलवे विभाग के तरफ से इस रिहायशी इलाके को खाली ना करने की सूरत में जुर्माने के रूप में लाखों रुपए वसूलने के लिए नोटिस भी वहां रह रहे लोगों को भेज दिए गए हैं, जिस कारण गिद्धड़बाहा के रेलवे स्टेशन के सामने की तरफ 7 लगती 90 फुट के करीब जमीन पर रिहाइश बनाई बैठे लोगों ने उत्तरी रेलवे विभाग अंबाला प्रति रोष पैदा हो गया है। वहां के लोगों का कहना है कि वह करीब 6-7 दशकों से इस जगह पर रह रहे हैं। जब उनकी माँ बाप की तरफ से इस जगह पर मकान बनाए गए थे तो रेलवे विभाग ने पहले क्यों नहीं उनको मना किया। लोगों ने बताया कि क्या करीब 1 महीना पहले ही उत्तरी रेलवे विभाग अंबाला की तरफ से उनको सारी जगह खाली करने के नोटिस भेजे थे, परंतु अब तो हर किसी को 3,60,000, 11.5 लाख, 9,55,000, 7,80,000 रुपए जुर्माने के रूप में भरने के लिए नोटिस भी भेज दिए गए हैं। उन्होंने कहा कि वह गरीब लोग हैं और इनका सारा पैसा वह भी जुर्माने के रूप में नहीं भर सकते। उन्होंने कहा कि उनके पास इस जमीन के मामलों में कोई रेलवे का अधिकारी नहीं इस जमीन को खाली करवाने के लिए नहीं आया। प्रकाश कौर वाइफ ऑफ जीत सिंह। की कहना चाहोगे माता जी, ਜਿਹੜਾ ਤੁਹਾਨੂੰ मतलब रेलवे विभाग ਵੱਲੋਂ नोटिस आए ने कि जगह खाली कर दो नहीं तो इन्ने जुर्माना भर दो, की कहना चाहोगे? ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ, ਜਿਉਂ ਅਸੀਂ ਵਿਆਹੀਆਂ ਆਈਆਂ ਪਹਿਲਾਂ ਤੋਂ ਸਾਡੇ ਸੱਸ ਸਹੁਰਾ ਰਹਿੰਦੇ ਸੀਗੇ ਤੇ ਬਹੁਤ ਵੱਡੇ ਟੋਏ ਸੀਗੇ, ਅਸੀਂ ਸਿਰਾਂ ਤੇ ਭਰਤਾ ਪਾ ਕੇ ਅਸੀਂ ਮਾੜੇ ਮੋਟੇ ਵੀ ਰਹਿਣ ਸਿਰੇ ਬਣਾਏ ਤੇ ਹੁਣ ਸਾਨੂੰ ਸਰਕਾਰ ਕਹਿੰਦੀ ਤੁਸੀਂ ਸਾਨੂੰ ਜਗ੍ਹਾ ਦੇ ਦਿਓ। ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ ਜੀ? ਤੇ ਇਹ ਮੇਰੇ ਭੈਣ ਜੀ, ਇਹਨਾਂ ਦਾ ਬੱਚਾ ਵੀ ਡੈਥ ਹੋਈ ਵੀ ਆ, ਇਹਨਾਂ ਦਾ ਸਹਾਰਾ ਵੀ ਕੋਈ ਨਹੀਂ ਹੈਗਾ। ਹੁਣ ਕੀ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਇੰਨੇ ਲੱਖ ਰੁਪਈਆ ਸਾਨੂੰ ਜਿਵੇਂ ਕਰਜ਼ਾ ਹੀ ਕਹਿ ਲਓ, ਵੀ ਕਰਜ਼ਾ ਕਹਿੰਦੇ ਵੀ ਸਾਨੂੰ ਦਿਓ ਤੁਸੀਂ, ਤੇ ਅਸੀਂ ਕਿੱਥੋਂ ਦੇਈਏ ਜੀ? ਸਾਡੇ ਕੋਲ ਇੰਨੇ ਪੈਸੇ ਹੋਣ ਤੇ ਅਸੀਂ ਪਾਸੇ ਮਕਾਨ ਲੈ ਕੇ ਨਾ ਪਾ ਲਈਏ, ਅਸੀਂ ਪਲਾਟ ਲੈ ਕੇ ਪਾ ਲਈਏ। ਨੋਟਿਸ ਤੁਹਾਨੂੰ ਜਿਹੜਾ ਤੇ 8.5 ਲੱਖ ਰੁਪਏ ਦਾ ਨੋਟਿਸ ਆਇਆ, ਇਹ ਕਿੱਥੋਂ ਆਇਆ, ਕਿਵੇਂ ਆਇਆ? ਇਹ ਸਾਨੂੰ ਅੰਬਾਲੇ ਤੋਂ ਆਇਆ ਜੀ, ਬਾਈ ਡਾਕ ਆਇਆ। ਪਹਿਲਾਂ ਸਾਨੂੰ ਦੂਜਾ ਨੋਟਿਸ ਆਇਆ ਸੀ, ਉਹ ਸਾਨੂੰ ਬਾਈ ਹੈਂਡ ਦੇ ਗਏ ਸੀ। ਇਹ ਸਾਨੂੰ ਅੰਬਾਲੇ ਤੋਂ ਆਇਆ। ਕਿਹੜੇ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ, ਕਿਹੜੇ? ਰੇਲਵੇ ਵੱਲੋਂ ਜੀ। ਪਹਿਲਾਂ ਸਾਨੂੰ ਰੇਲਵੇ ਨੇ ਕਦੇ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕਿਉਂ ਲੋਕ ਕੰਧਾਂ ਤੇ ਮਕਾਨ ਬਣਾਈ ਬੈਠੇ, ਕਦੇ ਕਿਸੇ ਨੇ ਨਹੀਂ ਕੁਛ ਵੀ ਕਿਹਾ। ਤੇ ਹੁਣ ਸਾਨੂੰ ਇੱਕਦਮ ਪ੍ਰੈਸ਼ਰ ਪਾ ਰਹੇ। ਅੱਜ ਤੋਂ ਤੁਹਾਨੂੰ 1 ਮਹੀਨਾ ਪਹਿਲਾਂ ਨੋਟਿਸ ਆਇਆ? ਹਾਂਜੀ, 1 ਮਹੀਨਾ ਪਹਿਲਾਂ। ਕਦੇ ਨੋਟਿਸ ਆਇਆ? ਉਦੋਂ ਪਹਿਲਾਂ ਨਹੀਂ ਜੀ ਕਦੇ ਵੀ ਆਇਆ ਨੋਟਿਸ। ਕਦੇ ਤੁਹਾਨੂੰ ਕੋਈ ਅਧਿਕਾਰੀ ਆ ਕੇ ਨਹੀਂ ਕਿਸੇ ਨੇ ਕਿਹਾ? ਨਹੀਂ ਜੀ, ਕਦੇ ਕਿਸੇ ਨੇ ਨਾ ਜੀ, ਕਦੇ ਕਿਸੇ ਨੇ ਨਹੀਂ ਕੁਛ ਵੀ ਕਿਹਾ। ਕਦੇ ਵੀ ਸਾਨੂੰ ਰੋਕਿਆ ਵੀ ਨਹੀਂ ਕਦੇ ਵੀ ਤੁਸੀਂ ਕਿਉਂ ਪਾਉਨੇ ਇੱਥੇ ਮਕਾਨ, ਜਾਂ ਕਿਉਂ ਤੁਸੀਂ ਕੋਈ ਆਪਦਾ ਕੱਚਾ ਪੱਕਾ ਬਣਾਈ ਬੈਠੇ। ਅਸੀਂ ਸਾਡੀਆਂ ਛੱਤਾਂ ਵੀ ਬੱਤਿਆਂ ਬਾਲਿਆਂ ਤੇ ਆ ਜੀ, ਇਸ ਤਾਂ ਪੱਕਾ ਮਕਾਨ ਵੀ ਨਹੀਂ ਬਣਾ ਸਕੇ। ਮੇਰਾ ਨਾਮ ਕਿਕਰ ਸਿੰਘ ਹੈ, ਸਾਬਕਾ ਫੌਜੀ ਜੀ। ਹਾਂਜੀ। ਕੀ ਸਮੱਸਿਆ ਹੈ ਜੀ, ਮਤਲਬ ਕਿ ਤੁਹਾਨੂੰ ਇਹ ਇਕੱਠ ਕਰਨਾ ਪਿਆ? ਇਹ ਇਕੱਠ ਕਰਨਾ ਪਿਆ ਜੀ। ਪਹਿਲਾਂ ਸਾਨੂੰ ਇੱਕ 7 ਦਿਨ ਦਾ ਨੋਟਿਸ ਆਇਆ ਸੀਗਾ ਜੀ, ਮਹੀਨਾ ਕੁ ਹੋ ਗਿਆ। ਹੁਣ ਇੱਕਦਮ ਰੇਲਵੇ ਵਾਲਿਆਂ ਨੇ ਸਾਨੂੰ ਤਾਂ ਦੁਬਾਰਾ ਨੋਟਿਸ ਦਿੱਤਾ, ਇੰਨੇ ਮਤਲਬ ਲੱਖ ਰੁਪਈਆ ਭਰੋ ਜਾਂ ਤੁਸੀਂ ਮਕਾਨ ਖਾਲੀ ਕਰੋ। ਅੱਜ ਤੱਕ ਕਿਸੇ ਰੇਲਵੇ ਵਾਲੇ ਨੇ ਕਦੇ ਨਹੀਂ ਟੋਕਿਆ। ਮਕਾਨ ਪਾਇਆ, ਸਭ ਕੁਝ ਕੀਤਾ ਸੀ, ਭਰਤਾਂ ਪਾਈਆਂ, ਉਦੋਂ ਕਿਸੇ ਨੇ ਟੋਕਿਆਗਾ। ਕਿਸੇ ਨੇ ਕਿਹਾ ਸਾਨੂੰ ਤੁਸੀਂ ਕਿਉਂ ਪਾਉਂਦੇ ਹੋ, ਕਾਹਦੇ ਪਾਉਂਦੇ ਹੋ। ਹੁਣ ਇੱਕਦਮ ਆ ਕੇ ਇਹ ਸਾਡੇ 'ਤੇ ਪ੍ਰੈਸ਼ਰ ਪਾਉਂਦੇ ਆ। ਠੀਕ ਹੈ ਨਹੀਂ? ਤੁਹਾਨੂੰ ਇੱਥੇ ਰਹਿੰਦੇ ਨੂੰ ਗਿੱਦੜਬਾਹਾ ਦੀ ਧਰਤੀ? ਸਾਨੂੰ 50-60 ਸਾਲ ਹੋ ਗਏ ਜੀ ਇੱਥੇ। ਹਾਂ। ਤੇ ਨੋਟਿਸ ਕਿੰਨਾ ਸਮਾਂ ਪਹਿਲਾਂ ਆਇਆ? ਇਹ ਨੋਟਿਸ ਕੱਲ੍ਹ ਹੀ ਆਇਆ ਜੀ। ਕੱਲ੍ਹ ਹੀ ਆਇਆ। ਕਿੰਨੇ ਪੈਸਿਆਂ ਦਾ ਨੋਟਿਸ ਆਇਆ? 11,99,000 ਹੈ। 11,99,000। ਹਾਂ। ਜੇ ਸਾਡੇ ਕੋਲ ਇੰਨੇ ਪੈਸੇ ਹੁੰਦੇ ਜੀ ਤੇ ਅਸੀਂ ਇੱਥੇ ਪਾਉਂਦੇ ਕਿਉਂ? ਜਾਂ ਸਾਨੂੰ ਪਹਿਲਾਂ ਰੋਕਿਆ ਜਾਂਦਾ। ਇਹਨਾਂ ਨੇ ਕਦੇ ਨਾ ਸਟੇਸ਼ਨ ਮਾਸਟਰ ਨੇ ਸਾਨੂੰ ਕਿਹਾ ਕਿਆ ਆ ਕੇ ਕਿਹਾ ਕੁਛ ਵੀ ਤੁਸੀਂ ਇੱਥੇ ਕਿਉਂ ਪਾਈ ਜਾਂਦੇ ਹੋ, ਕੀ ਕਰੀ ਜਾਂਦੇ ਹੋ। ਕਦੇ ਕਿਸੇ ਰੇਲਵੇ ਵਾਲੇ ਨੇ ਆਖਿਆਗਾ। ਅੱਜ ਇੱਕੇ ਦਵਾਂਗੇ ਸਾਡੇ 'ਤੇ ਪ੍ਰੈਸ਼ਰ ਪਾਉਂਦੇ ਆ ਵੀ ਜਾਂ ਪੈਸੇ ਭਰੋ ਜਾਂ ਥਾਂ ਖਾਲੀ ਕਰੋ। ਨਹੀਂ, ਜੇ ਅਗਰ ਤੁਸੀਂ ਇਹ ਪੈਸਾ ਭਰ ਦਿੰਦੇ ਹੋ ਹਾਂ, ਫਿਰ ਕੀ ਰੇਲਵੇ ਤੁਹਾਨੂੰ ਇਹ ਥਾਂ ਅਲਾਟ ਕਰੇਗਾ? ਨਹੀਂ ਜੀ, ਰੇਲਵੇ ਅਸੀਂ ਭਰ ਹੀ ਨਹੀਂ ਸਕਦੀ ਇੰਨੇ ਪੈਸੇ। ਜਿੰਨੀ ਮੈਨੂੰ ਸਰਕਾਰ ਕਹਿੰਦੇ ਪੈਨਸ਼ਨ ਮਿਲੀ ਸੀ, ਬਕਾਇਆ ਮਿਲਿਆ ਸੀ, ਮੈਂ ਸਾਰਾ ਲਿਆ ਕੇ ਇੱਥੇ ਦਿੱਤਾ ਜੀ। ਮੈਂ ਅੱਜ ਤਾਂ ਮੇਰੇ ਕੋਲ ਰੋਟੀ ਖਾਣ ਨੂੰ ਬੱਚਾ ਆਤੇ ਕੋਈ ਪੈਸਾ ਨਹੀਂ ਹੈ ਮੇਰੇ ਕੋਲ। ਇੱਕ ਪਾਸੇ ਗੌਰਮੈਂਟ ਆਖੀ ਜਾਂਦੀ ਅਸੀਂ ਵੀ ਥੋੜੀ ਸਾਬਕਾ ਫੌਜੀਆਂ ਦੀ ਆਹ ਮਦਦ ਕਰੀਏ ਨਾ ਉਹ ਕਰੀਏ ਨੇ। ਗੱਦੀ ਸਰਕਾਰ ਆਈ, ਇਹ ਸਾਡਾ ਤਾਂ ਬੇੜਾ ਨਾਸ਼ ਕਰਨ ਲੱਗੀ ਆ। ਇਹ ਨਖੇਦੀ ਕਰਦੇ ਆ ਡਟ ਕੇ ਮੋਦੀ ਦੀ। ਅਸੀਂ ਸਭ ਤੋਂ ਪਹਿਲੀ ਨਖੇਦੀ ਮੈਂ ਕਰਦਾ ਸਾਬਕਾ ਫੌਜੀ। ਲੜਾਈ ਮਾਮੀ ਬੰਦਾ ਮੈਂ, ਜਿਹੜਾ ਕਿ ਅੱਜ ਮੈਨੂੰ ਆ ਕੇ ਇਹ ਯਾਦ ਰਿਹਾ
ਕੀ ਨਾਮ ਹੈ ਜੀ ਤੁਹਾਡਾ? ਰੈਂਪਾ ਸਿੰਘ ਜੀ। ਇਹ ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਮਤਲਬ ਕਿ ਤੁਹਾਨੂੰ ਰੇਲਵੇ ਵਿਭਾਗ ਵੱਲੋਂ ਮਕਾਨ ਚੋਂ ਉੱਠਣ ਦਾ ਨੋਟਿਸ ਦਿੱਤਾ ਗਿਆ? ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਅਸੀਂ ਪਿਛਲੇ 70-80 ਸਾਲਾਂ ਦੇ ਸਾਡੇ ਬਜ਼ੁਰਗ ਰਹਿ ਰਹੇ ਆ ਇੱਥੇ, ਤੇ ਅਸੀਂ ਮਸਾਂ ਦਿਹਾੜੀ ਦੱਪਾ ਕਰਕੇ ਮਜ਼ਦੂਰੀ ਤੇ ਮੈਂ ਤਾਂ ਮਕਾਨ ਵੀ ਹੁਣੀ ਪਾਇਆ ਸੀਗਾ ਜੀ, ਤੇ ਇਹਨਾਂ ਨੇ ਹੁਣ ਸਾਨੂੰ ਪੈਸੇ ਭੇਜਤੇ ਜੀ। ਅਸੀਂ ਪੈਸੇ ਜੇ ਸਾਡੇ ਕੋਲੇ ਹੁੰਦੇ ਅਸੀਂ ਕੋਈ ਜਦੋਂ ਅਸੀਂ ਪਾਉਂਦੇ ਸੀ ਸਾਨੂੰ ਉਦੋਂ ਨਹੀਂ ਰੋਕਿਆ। ਜਦੋਂ ਇੱਥੇ ਸਿਵਰ ਪਏ ਨਗਰ ਕੌਂਸਲ ਵੱਲੋਂ ਸੜਕ ਪਈ ਉਦੋਂ ਨਹੀਂ ਰੋਕਿਆ। ਕੰਧ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਉਦੋਂ ਸਰਕਾਰ ਕਿੱਥੇ ਸੀਗੀ, ਜਦੋਂ ਹੁਣ ਅਸੀਂ ਮਸਾਂ ਹੁਣ ਆਪਦੀ ਬੱਚਿਆਂ ਨੂੰ ਕਿੱਥੇ ਲੈ ਕੇ ਜਾਵਾਂਗੇ ਤਾਂ ਕਹਿੰਦੇ ਮਹੀਨੇ ਦੇ ਵਿੱਚ ਤੁਸੀਂ ਖਾਲੀ ਕਰ ਦਿਓ। ਸਾਡੇ ਨਾਲ ਤਾਂ ਉਹ ਹੋ ਜਾਊਗਾ ਜਿਵੇਂ 84 ਵਿੱਚ ਹੋਇਆ ਸੀਗਾ। ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਆ ਵੀ ਆਹ ਜਿਹੜਾ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਦੇਵ ਸਿੰਘ ਜੀ, ਕੀ ਮਤਲਬ ਕਿ ਤੁਹਾਡੇ ਤੇ ਸਮੱਸਿਆ ਪਈ ਹੈ? ਸਾਨੂੰ ਜੀ ਰੇਲਵੇ ਵਾਲਿਆਂ ਨੇ ਨੋਟਿਸ ਪਹਿਲਾਂ ਵੀ ਕੱਲਿਆ ਸੀ ਜੀ, ਹੁਣ ਵੀ ਕੱਲਿਆ ਜੀ, ਤੇ ਹੁਣ ਸਾਨੂੰ ਪੈਸੇ ਪਾਏ ਆ, ਮਤਲਬ ਕਿ ਕਿਸੇ ਨੂੰ 8 ਲੱਖ ਕਿਸੇ ਨੂੰ 9 ਲੱਖ ਜੀ। ਅਸੀਂ ਗਰੀਬ ਬੰਦੇ ਆ ਜੀ, ਦਿਹਾੜੀਦਾਰ ਵਾਲੇ, ਰੋਟੀ ਤਾਂ ਮਹਾਂ ਪੂਰੀ ਆਉਂਦੀ ਹੈ ਜੀ, ਮਕਾਨ ਕਿੱਥੋਂ ਪਾਵਾਂਗੇ ਜੀ ਹੋਰ ਲੈ ਕੇ। ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਮਤਲਬ ਆਬਾਦ ਹੋਇਆ ਨੂੰ? ਸਾਡੇ ਜੀ ਮਾਤਾ ਪਿਤਾ ਰਹਿੰਦੇ ਸੀ ਜੀ ਪਹਿਲਾਂ, ਤੇ ਮੇਰੀ ਉਮਰ ਵੀ 50 ਸਾਲ ਦੀ ਹੋ ਗਈ, ਉਹ ਪਹਿਲਾਂ ਰਹਿੰਦੇ ਸੀਗੇ, ਤੇ ਸਾਨੂੰ ਤਾਂ ਪਤਾ ਨਹੀਂ ਜੀ ਕਿੰਨੇ ਚਿਰ ਹੋ ਗਿਆ, 60-70 ਸਾਲ ਹੋ ਗਏ ਜੀ। ਤੇ ਹੁਣ ਸਰਕਾਰ ਵੱਲੋਂ ਜਿਹੜੇ ਨੋਟਿਸ ਆਏ ਤੇ ਕੀ ਕਹਿਣਾ ਚਾਹੁੰਦੇ? ਇਹ ਜੀ ਮਾੜੀ ਗੱਲ ਆ ਜੀ, ਗਰੀਬ ਦਾ ਰੋਟੀ ਤਾਂ ਮਾਂ ਪਿਲਦੀ ਹੈ ਜੀ। ਅਸੀਂ ਇੰਨੇ ਪੈਸੇ ਕਿੱਥੋਂ ਭਰਾਂਗੇ, ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਕੇ, ਇੱਕੇ ਦਮ ਕਿੱਥੋਂ ਮਕਾਨ ਬਣਾ ਲਾਂਗੇ ਜੀ। गिदड़बाहा से तरसेम डुड्डी की रिपोर्ट।